अस्सलाम वालेकुम जी एन प्यार भरी सत श्री अकाल आदाब। मैं हाँ थोड़ा अपना होस्ट शाहिद शबीर बाबा जी और तुसी देख रहे हो रेडियो साडे वाला एंड वैब टीवी साडे वाला। वैब टीवी साडे वाला और रेडियो साडे वाला जिहड़ा न्यूजीलैंड का सब तो ज़्यादा सुनिया और देखा जाने वाला वैब टीवी और रेडियो है। तो जगत प्यारी संगत जी असी विछोड़े के नाम तो जिहड़ा प्रोग्राम लैके आए हैं, उम्मीद है कि तुसी हुण तक दे प्रोग्राम जिहड़ा वह पसंद कर रहे होवोगे। और प्रोग्राम दे विच असी पहली ही स्टोरी जिहड़ी है वह इन्नी टचिंग लैके आए हैं कि तुहानू जरूर पसंद आएगी। अगर तुहाडे कोल भी इहदे नाल दी कोई स्टोरी है, तुसी करना चाहुंदे हो, तुहाडा भी कोई अपना विछड़िया है, तो तुसी साडे नाल जरूर राबता करो। असी तुहानू तुहाडे अपणिआं नाल मिलावांगे। किस तरह मिलावांगे? वैब राही मिलावांगे, प्रोग्रामां दे जरिए मिलावांगे। बहुत भरा ईस्ट पंजाब दे उत्तों प्रोग्राम करदे ने, पखोके हो गए, मैनू उन्हां दे काम बहुत पसंद है वो करते हैं। उस तो अलावा अपना साढ़े वड़े वीर ने सुरजीत सिंह होती जी लहू की लकीर के नाम तो पंजाब की पार्टीशन दे उत्तों वो काम करते हैं, मैनू उन्हां दा काम बहुत पसंद है। पंजाबी लहर बहुत सोहना काम कर रही है। बिटर टूथ ऑफ 1947 खोरे सच 47 दे मेरा अपना मिशन है। इस तरह बहुत ज़्यादा सारे वीर जिहड़े ने दिन रात कोशिशां कर रहे हैं कि असी विछड़िआं नूं मिलाइए। तो उ एक स्टोरी लैके अज मैं हाज़र होया। वो कोई बेगानी स्टोरी नहीं, वो कोई तुहाडे तो लुकी छुपी नहीं, वो नाम वर्ल्ड फेमस नाम है जिन्हों के जगत गुरु कहा जाता। बाबा गुरु नानक साहिब जिहड़े ने पहली पातशाही दे उन्हां दी अंश वंश दे विच्चों जिहड़े बजुर्ग ने वो साढ़े नाल बैठे हुए ने, शेख मुहम्मद जहूर साहब ने जिहड़े के आल औलाद वंश ने किन्हां दा, बाबा खेम सिंह बेदी की थर्ड जनरेशन है जिहड़ी कि एक उन्हां दी पोतरी जिहड़ी सी बाबा गुरबख्श सिंह जी की बेटी, वो जिहड़े मुसलमान हो गए सन बलवंत कौर तो जैनब बीबी और उन्होंने दमाद जिहड़े सन अवतार सिंह तो शेख मुहम्मद दीन बने सन। असी उन्हां दे नाल गलबात कर रहे हैं, उन्हां दे बिटर टुत सुन रहे हैं, रूह कंबदी जाती है। इस पंजाब की तीन दिन की वंड ने की कुछ किया सुनिया सी। असी डॉक्टर इश्तियाक अहमद की पंजाब ब्लीडिड पढ़ रहा सी, ते उहदे च खासा जिक्र है कहूटा का, ते कहूटा दे आई विटनेस जिहड़े ने बजुर्ग वो तो दुनिया तो चले गए, लेकिन उन्होंने दस्सिया कि असी कहूटा बारे बहुत कुछ सुनिया। तो गल करते हाँ असी बजुर्गों के नाल। शेख जहूर अहमद जिहड़े ने मौजूद ने साढ़े नाल हाल मुकाम थवा खालसा दे विच, जिथे कि एक वड्डा भाणा वरत्या सी गुरद्वारा दुख भजनी दे कोल। अज आपां तुहानूं उहदे मुतलक भी दसांगे, लेकिन फिलहाल असी इन्हां दी अपनी दर्द भरी स्टोरी जिहड़ी है वह कवर करन दी कोशिश कर रहे हैं कि भी एक किहड़ा खानदान सी, कित्थों यह मुसलमान होए और इन्हां नाल मुसलमान होने तो बाद इन्हां दे नाल की बीतिया, इन्हां दी अगे दी जिहड़ी औलाद है जां जिहड़े इन्हां दे भैण भरा ने ये किन्ना को उन्हां नूं याद करदे ने। अस्सलाम वालेकुम जी। अस्सलाम वालेकुम जी। मैं शेख जहूर अहमद बोल रहा, शेख मुहम्मद दीन ना बेटा, पुराना नाम मेरे वालद ना करतार सिंह, माई ना नाम बलवंत कौर और मुसलमान होने सीयत माई ना नाम जैनब बीबी रखा गया और बाप ना नाम मम्मा दीन। मैं उन्होंने औलाद बोल रहा हूँ। मैं अपने दादा लो बिछड़िया वा और अकेला आ, मैं अपने खानदान की बिल्ला चढ़ाया कि कोई भी मिगी अपने खानदान ना दाद पोतरा चाचा अभिजीत राय चली गई सीढ़िया ओ नानकिया चू कोई बंदा मिगी मिले माड़े दिल की ठंड पैदा हो कोई नहीं या लालच नहीं। मैं हर साल तुझार पगा की नीत रखाया जे कोई मिले मैं उसने सिरे पर पग रखू कि मेरा खानदान है। मेरी उम्र होगी 74 साल, मैं कदर नहीं पता है। मेरी दिली उब है कि मैं अपने खानदान ने किसी बंदे की मिला दसा उसकी कि मैं बाबे बल्लाल ने खानदान बिच हुआ।
और कोई मेरी ख्वाहिश नहीं है, मेरा कोई पता नहीं आज है या कल ना। माई बाप मर गए, भाई सी वो भी दुनिया भर चला गया, मशीरा भी चली गई। दसने सो के कमशीरा तुसां दी जड़ी है वो चली गई, इंडिया चली गई। मेरी अमशीरा एक इंडिया चली गई जिसना नाम सी जसवंत कौर और खामंद ना नाम सी सोहन सिंह। तुसां दे भैन भरा जिहड़े काजियां वाले रिश्तेदारां दा भी दसने सो। काजियां वाले रिश्तेदारां जो फुफी सी, फुफड़ा सी, फुफड़े ना नाम सी तारा सिंह, ते फुफी ने बेटे दे ना एक इना नाम सी अवतार सिंह जरा काजियां ही कतल हो गया सी। ते फुफी ना के नाम सी? फुफी ना नाम है नहीं याद। फुफी ना नाम नहीं तुसां याद है? ते पुत्र जरा कतल होया किस तरह कतल होया? वो आटे वाली मशीन सी ने काजियां मशीन बंद करन लगा भाई किनारे वहां ते किसे मारी छड्या। ते काजियां मतलब कि कितना कि तुसी आने जाने सो? काजियां बड़के आने जाने दे मेरे फुफड़े जड़ा उस दौर च घोड़ी रखी होनी सी ते मशहूर सी काजियां विच तारा सिंह, तारा सिंह तारे सिंह ना खूह अजे भी मौजूद है उत्थे काजियां विच। वो सारी काजियां की पता है तारे सिंह ना खूह है इत्थे तारे सिंह दी मशीन सी। सही है। ते बाबा जी तुसां पता है कि ए जिहड़ी बन है आपां जिथे बैठे हैं इस वेले जी ਇਹ ਬਨ ਵੀ ਤਾਂ ਭਾਈ ਕਰਮ ਸਿੰਘ ਦੇ ਨਾਮ ਤੇ ਉਹ ਵੀ ਤਾਂ ਕਾਜ਼ੀਆਂ ਨੇ ਸੇ ਜੀ ਜੀ ਉਹ ਵੀ ਉਹਨਾਂ ਨੇ ਖਾਂਦਾ ਨਹੀਂ ਚੂਸੇ। ਅੱਛਾ ਅੱਛਾ ਬਾਬਾ ਜੀ ਤੁਸੀਂ ਕਿੰਨੇ ਭਰਾ ਸੀ ਹੋ? ਅਸਾਂ ਜੀ ਦੋ ਭਰਾ ਸੀ। ਭੈਣਾ? ਭੈਣਾ ਤਿੰਨ। ਜਿਹੜੀਆਂ ਮੁਸਲਮਾਨ ਸਨ? ਜਿਹੜੀਆਂ ਮੁਸਲਮਾਨ ਸਨ। ਇੱਕ ਭੈਣ ਸਿੱਖ ਸੀ? ਇੱਕ ਭੈਣ ਜਿਹੜਾ ਉਹ 47 ਵਿੱਚ ਚਲੀ ਗਈ ਸੀ ਇੰਡੀਆ 'ਚ। ਜਸਵੰਤ ਕੌਰ ਜੀ ਕਦੇ ਰਾਬਤਾ ਹੋਇਆ ਜਸਵੰਤ ਨਾਲ? ਉਹ ਕੋਈ ਰਾਬਤਾ ਨਹੀਂ। ਜਿੱਚਰ ਵੱਲ ਦੈਨ ਤਾਂ ਮਾਈ ਜੀ ਨੇ ਰੇ ਖੱਤ ਆਉਣੇ ਜਾਣੇ ਸੀ, ਉਹ ਗੁਰਮੁਖੀ 'ਚ ਲਿਖਣੇ ਸੀ ਅਤੇ ਇੱਥੇ ਇੱਕ ਸਾਰੀ ਦਾਦ ਬੋਤਰੀ ਭੈਣ ਵੀ ਮੁਸਲਮਾਨ ਹੋਈ ਗਈ ਸੀ ਜਿਹੜੀ ਗੁਲਾਮ ਰਸੂਲ ਡਰਾਈਵਰ ਨੀ ਬੀਵੀ ਸੀ। ਬਾਬਾ ਜੀ ਉਹ ਪੜ੍ਹਨੀ ਸੀ ਉਹ ਗੁਲਾਮ ਰਸੂਲ ਨੀ ਬੜੀ ਸਟੋਰੀ ਪਿਛਲੇ ਦਿਨਾਂ 'ਚ ਆਪ ਹੋਈ ਸੀ ਕਿ ਵੀ ਗੁਲਾਮ ਰਸੂਲ ਕਿਆ ਕੋਈ ਜ਼ਬਰਦਸਤੀ ਸ਼ਾਦੀ ਕੀਤੀ ਸੀ ਉਸ ਨਾਲ? ਉਹ ਅੱਗੇ ਸ਼ਾਦੀ ਸ਼ੁਦਾ ਸੀ। ਕੌਣ? ਉਹ ਅਮਸ਼ੀਰਾ ਸਾੜੀ। ਕੀ ਨਾਂ ਸੀ ਉਸਦਾ? ਚੋਖਾ ਜਿਹਾ ਕੋਈ ਨਾਂ ਸੀ। ਉਹ ਅੱਗੇ ਸ਼ਾਦੀ ਸ਼ੁਦਾ ਸੀ ਦਾਦ ਪੋਤਰੇ ਨਾਲ, ਉਸਨੇ ਜੋ ਇੱਕ ਬੱਚੀ ਵੀ ਸੀ ਜੀ ਜੀ, ਤੇ ਜਿਸ ਵਕਤ ਗਦਰ ਪਿਆ ਨਾ ਰੋਲਾ ਗੋਲਾ ਪਿਆ, ਉਹ ਰਸੂਲ ਡਰਾਈਵਰ ਨਾਲ ਉਸਨੀਆਂ ਅੱਖੀ ਲਗੀਆਂ ਸੀ ਚਲੀ ਗਈ। ਫਿਰ ਬਾਅਦ ਵਿੱਚ 12-14 ਸਾਲਾਂ ਬਾਅਦ ਮੇਰੇ ਚਾਚੇ ਆਏ ਨਾ, ਉਸਨੂੰ ਪਲਾ ਤਲਾ ਕੇ ਲੈ ਗਏ ਜਿਸ ਵਕਤ ਪਹੁੰਚੇ ਨਾ ਵਾਹਗਾ ਸੈਂਟਰ ਤੇ, ਪਿੱਛੋਂ ਪਹੁੰਚ ਗਿਆ ਗਰਮ ਸੂਲ ਡਰਾਈਵਰ ਉੱਥੇ। ਫਿਰ ਉਹ ਇੱਕ ਸਾਲ ਦਾਰੁਲ ਅਮਾਨ ਨੇ ਕੈਂਪੇ 'ਚ ਰਹੀ। ਅੱਛਾ। ਸਾਲ ਬਾਅਦ ਕੇਸ ਲੜ ਕੇ ਇਹ ਜਿੱਤ ਕੇ ਲੈ ਆਇਆ, ਕਿਉਂਕਿ ਉਹ ਇੱਕਾ ਹੀ ਗੱਲ ਕਹਿਣੀ ਸੀ ਮੈਂ ਮੁਸਲਮਾਨ ਹੋ ਗਈ ਹਾਂ। ਉਸਨੇ ਮੁਹੱਬਤ 'ਚ ਜੀ ਹਾਂ। ਅੱਛਾ, ਉਹ ਵੀ ਤੁਸਾਂ ਦੇ ਰਿਸ਼ਤੇਦਾਰ ਸੀ? ਦਾਦ ਪੋਤਰੀ ਸੀ, ਚਾਚੇ ਦੀ ਧੀ ਸੀ। ਤੁਸਾਂ ਨੇ ਚਾਚੇ ਨਹੀਂ ਧੀ? ਜੀ ਜੀ। ਬੱਲੇ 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 ਬੱਲੇ। ਅੱਛਾ, ਹੋਰ ਗੱਲ ਤੁਸੀਂ ਦੱਸੋ। ਤੁਸੀਂ ਦੱਸਣੇ ਹੋ ਕਿ ਭਾਈ ਸਾਹਿਬ ਜਿਹੜਾ ਸਾਰਾ ਕੁਛ ਉਜਾੜੀ ਦਿੱਤਾ, ਤੁਸਾਂ ਨੇ ਹਿੱਸੇ ਵਿੱਚ ਜੋ ਗੁਜਾਇਆ ਸੀ ਕਿ ਸੀ ਉਹ ਮਾਮਲਾ ਤੁਸਾਂ ਦੱਸੋ। ਉਹ ਜਨਾਬ ਮਾਮਲਾ ਇਹ ਸੀ ਕਿ ਮੈਂ 4th ਜਮਾਤ 3 ਪਾਸ ਕਰਕੇ ਚੜ੍ਹੇ ਆਇਆ, ਬਾਪ ਮਰ ਗਿਆ, ਮਾਈ ਨਾਲ ਜ਼ਹਿਨੀ ਤਵਾਜ਼ਨ ਨਹੀਂ ਸੀ ਠੀਕ। ਭਾਈ ਜੋ ਕੁਝ ਹੈ ਸੀ ਨਾ ਬਾਪ ਨੀ ਦੌਲਤ, ਉਹ ਚੜ੍ਹ ਗਿਆ ਲੇਤਰੇ ਉਹਨੇ ਟਾ ਸ਼ਾਦੀ ਕਰ ਸਾਂ। ਇੱਕ ਸ਼ਾਦੀ ਕੀਤੀ, ਉੱਥੇ ਕੋਈ 2-4 ਲੱਖ ਰੋੜਿਆ ਸੀ ਉਸ ਦੌਰ 'ਚ, 2-4 ਸਨ 63-64 'ਚ। ਮੁੜ ਕੇ ਉਹ 2-3 ਮਹੀਨਿਆਂ ਦੇ ਅੰਦਰ ਅੰਦਰ ਅਗਲਿਆਂ ਛੜਾ ਲਈ ਮਾਂ ਲੜਾਪ ਤਲਾਕ ਚਾਹੀ ਕੀਤੀ। ਹਾਂ, ਮੁੜ ਕੇ ਆਣ ਕੇ ਬੜਿਆ ਥਮਾਲੀ। ਅੱਛਾ, ਥਮਾਲੀ ਵਾਲਿਆਂ 2 ਰਿਸ਼ਤੇ ਦੇਣੇ ਕੀਤੇ, ਸਾਰੀ ਅਮਸ਼ੀਰਾ ਜਵਾਨ ਸੀ ਉਸ ਨਾਲ ਰਿਸ਼ਤਾ ਕਰਨਾ ਕੀਤਾ। ਉਹਨਾਂ ਐਸਾ ਵੱਡੀ ਬਰਚਾੜਿਆ ਕਿ ਸਭ ਕੁਝ ਲੈ ਕੇ ਇੱਥੇ ਆ ਜਾ, ਤੈਨੂੰ ਇੱਥੇ ਲੋਕ ਖਲਣ ਨਹੀਂ ਦੇਣੇ। ਉਹ ਜਿਤਨਾ ਕਰਨਾ ਸਾਜੋ ਸਮਾਨ ਸੀ ਲੱਧ ਕੇ ਨਾ ਉੱਥੇ ਥਮਾਲੀ ਲੈ ਗਿਆ। ਅੱਛਾ, ਉਹਨਾਂ ਸਾਰੀ ਅਮਸ਼ੀਰਾ ਦਾ ਨਿਕਾਹ ਕਰ ਲਿਆ, ਸਾਨੂੰ ਧੱਕੇ ਮਾਰ ਕੇ ਕੱਢ ਦਿੱਤਾ। ਤੁਸਾਂ ਨੇ ਅਮਸ਼ੀਰਾ ਲੈ ਵੀ ਉੱਥੇ ਆਉਣ ਹੋਈ ਕੋਈ 3-4 ਮਹੀਨੇ ਹੋਏ। ਕੀ ਨਾਮ ਸੀ ਉਹਨਾਂ ਦਾ?
ਵਲੈਤ ਜਾਂ ਬੀਬੀ ਵਲੈਤ ਜਾਂ ਤੇ ਉਹ ਉਹਨਾਂ ਨੇ ਰਿਸ਼ਤਾ ਕਰਕੇ ਆਪਣੀ ਤੁਸਾਂ ਦੀ ਧੀ ਲੈ ਲਈ ਸਾਨੂੰ ਕੱਢ ਦਿੱਤਾ ਨੇ ਭਾਈ ਸਭ ਸਮਾਨ ਸੌਂਪ ਲਿਆ ਨੇ ਸਾਡੇ ਕੋਲ ਇੱਕ ਮੰਜੀ ਤਿੰਨ ਚਾਰ ਪਿਆਲੀਆਂ ਇੱਕ ਤਬਾ ਇੱਕ ਤਰਾਮੀ ਆਣ ਕੇ ਮੰਗ ਕੇ ਖਾਣਾ ਸ਼ੁਰੂ ਕਰ ਦਿੱਤਾ ਮਾਈ ਨੂੰ ਲੋਕ ਜਾਣਦੇ ਸੀ ਰਾਜੀ ਰਾਠ ਦੀ ਬੀਵੀ ਹੈ ਤੇ ਮਾਈ ਜਾਂਦੀ ਸੀ ਤੇ ਲੋਕ ਦਿੰਦੇ ਸੀ ਤੇ ਖਾਂਦੇ ਸੀ ਬਾਬੇ ਗੁਰਬਖਸ਼ ਸਿੰਘ ਦੀ ਧੀਆਂ ਜਿਹੜੀ ਕਿ ਇੱਕ ਮਹਿਲਾਂ ਦੀ ਵਾਰਸ ਔਰ ਇਹ ਆਲਸ ਵਾਲੇ ਜਿਤਨੀ ਵੀ ਸੀ ਚਿਰਾਗਾਹ ਕਹਿ ਲਵੋ ਜਿਤਨਾ ਵੀ ਇਲਾਕਾ ਸੀ ਉਸਦੀ ਮਾਲਕ ਮੰਗ ਕੇ ਖਾਣੇ ਪਰ ਵੀ ਮਜਬੂਰ ਹੋ ਇਹ ਜ਼ਿੰਦਗੀ ਮੇਰੀ ਦਾਲ ਹੈ ਕਿ ਭਾਈ ਮੈਨੂੰ ਤਬਾਹ ਕੀਤਾ ਮੈਂ ਅੱਜ ਦੀ ਚੀਜ਼ ਤਾਂ ਕਈ ਖਾਂਦਾ ਹੋ ਦਰ ਪਦਾਰ ਰੁਲਦਾ ਹੋ ਇਹ ਹੁਣ ਭਾਜੇ ਮੈਨੂੰ ਅੱਤ ਰੱਖਿਆ ਜਿਹੜਾ ਦਵਾਈਆਂ ਲੈ ਕੇ ਦੇਣਾ ਪੈਸੇ ਦੇਣਾ ਬਾਕੀ ਮੇਰਾ ਕੋਈ ਵੀ ਨਹੀਂ ਤੇ ਤੁਸਾਂ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਸਾਂ ਜਦੋਂ ਮੇਲਾ ਲੱਗਣਾ ਹੈ ਬਾਬਾ ਗੁਰੂ ਨਾਨਕ ਦਾ ਉੱਥੇ ਮੈਂ ਗੱਛਾਂ ਕਦੀ ਮੈਂ ਪੰਜਾਬ ਸਾਹਿਬ ਜਾਵਾਂ ਤੇ ਉੱਥੇ ਮੈਨੂੰ ਕੋਈ ਆਪਣੇ ਮਿਲ ਜਾਣ ਵੀਰ ਮੇਰੇ ਪੰਜਾਬ ਸਾਹਿਬ ਉਹ ਮਛੀਰਾ ਆਈ ਸੀ ਪੂਰਾ ਟੱਬਰ ਅੱਛਾ ਇਹ ਜਿਹੜਾ ਭਾਈ ਮੇਰਾ ਮਰ ਗਿਆ ਜੀ ਇਸ ਨੂੰ ਖਬਰ ਸੀ ਇਸ ਮੈਨੂੰ ਦੱਸਿਆ ਹੀ ਨਹੀਂ ਅੱਛਾ ਤੁਸਾਂ ਨਹੀਂ ਖੜਿਆ ਨਾਲ ਮੈਨੂੰ ਨਹੀਂ ਨਾਲ ਖੜਿਆ ਤਾਂ ਆਪ ਗਿਆ ਉਹਨਾਂ ਨੂੰ ਮਿਲਿਆ ਉਹਨਾਂ ਫਿਰ ਇਸ ਦੀ ਮਾਈ ਤਾਈ ਤੇ ਇੱਕ ਜਿਹੜੀ ਥੋਹੇ ਸੀ ਹਾਂਜੀ ਉਹਨਾਂ ਤੇ ਕੱਪੜੇ ਦੇ ਝੋਲੇ ਲੈ ਉਸ ਕੀ ਕਿ ਭਾਈ ਇਹ ਭੈਣਾਂ ਭੈਣਾਂ ਸਾੜੀਆਂ ਕਿਤੇ ਆ ਇਤਨਾ ਅਹਿਸਾਸ ਕਰਨੇ ਸੀ ਉਹ ਬਿਲਕੁਲ ਹੁਣ ਕੋਈ ਕੈਦ ਖਬਰ ਨਹੀਂ ਉਹਨਾਂ ਦੀ ਭਾਈ ਕਿ ਮਰ ਗਏ ਜੀਂਦੇ ਇਹ ਪਤਾ ਹੈ ਕਿ ਪਹਿਨੋਈ ਸਾੜੀ ਨਹੀਂ ਪਟਿਆਲਾ ਕੋਈ ਜਗ੍ਹਾ ਹੈ ਜਿੱਥੇ ਬਾਜ਼ਾਰ ਵਿੱਚ ਦੁਕਾਨ ਸੀ ਕੀ ਕਰਨੇ ਸੀ ਉਹ ਬਾਜ਼ਾਰ ਜੀ ਨਹੀਂ ਦੁਕਾਨ ਸੀ ਬਾਜ਼ਾਰ ਸਨ ਜੀ ਹਾਂ ਠੀਕ ਹੋ ਗਿਆ ਤੇ ਤੁਸਾਂ ਮਤਲਬ ਕਿ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੱਡੇ ਭਾਈ ਕੀ ਉਹ ਮਿਲ ਕੇ ਚਲੇ ਗਏ ਤੁਸਾਂ ਨਾਲ ਰਾਬਤਾ ਨਹੀਂ ਹੋਇਆ ਭਾਈ ਮੈਂ ਦੱਸਿਆ ਹੀ ਨਹੀਂ ਸੁਣਾ ਕਿ ਮਛੀਰਾਸ਼ ਨਹੀਂ ਵੀ ਨਹੀਂ ਤਾਂ ਚਲੋ ਭਾਵੇਂ ਮੈਂ ਨਿੱਕਾ ਸਾਂ ਪਰ ਉਹ ਮਿਕੀ ਪੋਤੜਿਆਂ ਛੋੜ ਕੇ ਗਈ ਪਹਿਚਾਣ ਤਾਂ ਲੈ ਆਰਨਾ ਕਿ ਮੇਰਾ ਭਾਈ ਹੈ ਖੂਨ ਛਿੱਕ ਮਾਰਨਾ ਛਿੱਕ ਮਾਰਨਾ ਖੂਨ ਆਪਣਾ ਬਿਲਕੁਲ ਤੇ ਹੁਣ ਰਾਤ ਦੀ ਪਈ ਹੈ ਪਰੇਸ਼ਾਨੀ ਚ ਗੁਜ਼ਾਰਨਾ ਆ ਕਿ ਕੋਈ ਮੈਨੂੰ ਮਿਲੇ ਭਾਈ ਉਹ ਮੈਨੂੰ ਤੱਕਿਆ ਮੈਂ ਉਸ ਨੂੰ ਤੱਕ ਲਿਆ ਕਿ ਵੀ ਸਾੜਾ ਆਪਣਾ ਹੈ ਅੱਛਾ ਹੁਣ ਗੌਰਮੈਂਟ ਜਿਹੜਾ ਰਸਤੇ ਆਸਾਨ ਕੀਤੇ ਤੇ ਜੇ ਅਗਰ ਕੋਈ ਆਉਣਾ ਚਾਹੇ ਤਾਂ ਤੁਸਾਂ ਪਤਾ ਕਿ ਕਰਤਾਰਪੁਰ ਨਾਲ ਰਸਤਾ ਖੋਲਿਆ ਵਾ ਇਹ ਵਿਛੜਿਆਂ ਨੂੰ ਮਿਲਣੇ ਵਾਸਤੇ ਹੀ ਰਸਤਾ ਖੋਲਿਆ ਵਾ ਤੇ ਤੁਸਾਂ ਉਹਨਾਂ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਹੋ ਜੇ ਅਗਰ ਉਹ ਕਰਤਾਰਪੁਰ ਆਉਣ ਤੇ ਅਸਾਂ ਉਹਨਾਂ ਨੂੰ ਮਿਲਸਾਂ ਉੱਥੇ ਬਿਲਕੁਲ ਪੰਜਾਬ ਸਾਹਿਬ ਆਉਣ ਤੇ ਮਿਲਸਾਂ ਪੰਜਾਬ ਸਾਹਿਬ ਆਵਣ ਤਾਂ ਵੀ ਮਿਲਸਾਂ ਨੇ ਜੇ ਕਰਤਾਰਪੁਰ ਆਵਣ ਤਾਂ ਵੀ ਮਿਲਸਾਂ ਨਨਕਾਣਾ ਸਾਹਿਬ ਆਉਣ ਤੇ ਤਾਂ ਵੀ ਮਿਲਸਾਂ ਬਿਲਕੁਲ ਸਿਰਫ ਮੈਨੂੰ ਇਤਲਾਹ ਹੈ ਕਿ ਉਹ ਆਏ ਤਾਂ ਮੈਂ ਚਲਾ ਜਾ ਮਿਲਸੋ ਤੁਸੀਂ ਮਿਲਸਾਂ ਤੇ ਜਿਹੜੇ ਮਤਲਬ ਕਿ ਇਹ ਹੁਣ ਤੁਹਾਡੇ ਭਾਂਜੇ ਨੇ ਜੀ ਜੀ ਇਹ ਤੁਹਾਡੀਆਂ ਕਿਤਨੀਆਂ ਭੈਣਾਂ ਜਿਹੜੀਆਂ ਇੱਥੇ ਸਨ ਉਹਨਾਂ ਦੇ ਵਿੱਚੋਂ ਕਿਤਨੀਆਂ ਜ਼ਿੰਦਾਈਆਂ ਤਰੇ ਸਨ ਤਰੇ ਮਰ ਗਈਆਂ ਜਿਹੜੀਆਂ ਤਰੇ ਮੁਸਲਮਾਨ ਸਨ ਉਹ ਵੀ ਮਰ ਗਈਆਂ ਲੇਕਿਨ ਜਿਹੜੀ ਸਿੱਖ ਹੈ ਉਹਦਾ ਨਹੀਂ ਪਤਾ ਤੁਹਾਨੂੰ ਉਹਦਾ ਕੋਈ ਪਤਾ ਨਹੀਂ ਮੈਂ ਜ਼ਿੰਦਾ ਹੈ ਜਾਂ ਮਰ ਗਿਆ ਜਸਵੰਤ ਕੌਰ ਇਹਨਾਂ ਪਤਾ ਤੁਸਾਂ ਕਿ ਪਟਿਆਲਾ ਪਟਿਆਲਾ ਭਾਈ ਉਹਨਾਂ ਨੇ ਰਹੇ ਸੀ ਪਟਿਆਲੇ ਰਹੇ ਸੀ ਉਹਨਾਂ ਜੀ ਜੀ ਤੇ ਪਟਿਆਲੇ ਵਾਲੀ ਬੀਬੀ ਜਸਵੰਤ ਜਿਹੜੀ ਹੈ ਅਗਰ ਉਹ ਸੁਣਨੀ ਹੋਏ ਤਾਂ ਆਪਣੀ ਭੈਣ ਨੂੰ ਨਾਮ ਕੇ ਪੈਗਾਮ ਦੱਸੋ ਬੀਬੀ ਜਸਵੰਤ ਕੌਰ ਨੇ ਨਾਮ ਅਗਰ ਸੁਣਨੀ ਹੋਏ ਤਾਂ ਸਲਾਮ ਦੁਆਜ ਦੇਸਾ ਭਾਈ ਮੈਂ ਤੇਰਾ ਛੋਟਾ ਭਾਈ ਆ ਜਿਸ ਨੂੰ ਭਾਈ ਦੀ ਗੋਦ ਵਿੱਚ ਜੋੜ ਕੇ ਆਈਏ ਦੱਸਣੇ ਰਹੇ ਕਿ ਵੀ ਤੁਸਾਂ ਖਲਾਂਦੀ ਰਹੀ ਪੋਤੜੇ ਧੋਂਦੀ ਰਹੀ ਹਾਏ ਉਸ ਵੇਲੇ ਜਦੋਂ ਤੁਸੀਂ ਪੈਦਾ ਹੋਏ ਹੋ ਤੇ ਉਹ ਮੁਸਲਮਾਨ ਹੋ ਚੁੱਕੇ ਸੀ ਉਸ ਵੇਲੇ ਉਹ ਸਿੱਖ ਸੀ ਹਲੇ ਮੈਂ ਜਿਸ ਵੇਲੇ ਪੈਦਾ ਹੋਇਆ ਨਾ ਉਸ ਵੇਲੇ ਝਗੜਾ ਸ਼ੁਰੂ ਸੀ ਮੁਸਲਮਾਨਾਂ ਨਾਲ ਤੇ ਸਿੱਖਾਂ ਨਾਲ ਆਪਸ ਵਿੱਚ ਉਹ ਉਜੜ ਕੇ ਚਲੇ ਗਏ ਮਾਈ ਬਾਪ ਕਲਮਾ ਪੜ ਰਿਹਾ ਮੇਰਾ ਨਾਂ ਜ਼ਹੂਰ ਅਹਿਮਦ ਰੱਖਿਆ ਤੇ ਕੀ ਦੱਸਣੇ ਨੇ ਕਿ ਕਿਉਂ ਨਹੀਂ ਸੀਗੇ ਉਹ ਕਿਉਂ ਨਹੀਂ ਸੀਗੇ ਕੋਈ ਗੱਲ ਦੱਸਣੇ ਇਸ ਬਾਰੇ ਬਾਣੇ ਸੀ ਕੁਛ
ये बालोदर दसने से कि मैं ईरान ही रहा अल्लाह वाला मैं मिल गया मैं उसने लाल लगा रहे उस मैं नमाज रोजा सब कुछ दसिया तो मैं इतने आया मेरी दिली उबसी कि मैं मुसलमान हो जाऊँ कलमा ना पी ना पा सिर पर अगुल डरने जहर ना सा होता कि मार दे सन तो जिस वक्त अल्लाह की मंजूर होया वो उजड़ के मैं कलमा पढ़ लिया।